देखो बई BS 7 वोल्ट ਤੇ BS 4 वोल्ट ਦੀ ਆਵਾਜ਼ ਦਾ ਫਰਕ ਦਿਖਾਵਾਂਗੇ ਤੁਹਾਨੂੰ। ਜਿਹੜਾ BS 7 ਆ ਇਹਦੇ ਇੱਕ ਤਾਂ ਬੈਂਡ ਚੇਂਜ ਆ, ਇੱਕ ਇਹਦੀ ਢੋਲਕੀ ਚੇਂਜ ਆ। ਜਿਹੜਾ BS 4 वोल्ट ਆ ਇਹਦੇ ਚ ਬੈਂਡ ਓਰੀਜਨਲ ਕੰਪਨੀ ਦਾ ਹੈਗਾ, ਕੱਲੀ ਢੋਲਕੀ ਚੇਂਜ ਆ। ਚਲੋ ਬਈ ਸਟਾਰਟ ਕਰੀ। ਰੇਸ ਦੀ ਰੇਸ ਤੇ ਹੁਣ ਤੁਹਾਨੂੰ BS 7 वोल्ट ਦੀ ਆਵਾਜ਼ ਚੈੱਕ ਕਰਾਉਣੀ ਆ।